ਪੰਜਾਬੀ ਸਾਹਿਤ ਦਾ ਦਾਇਰਾ ਬਹੁਤ ਵੱਡਾ ਹੈ। ਇਸ ਦਾਇਰੇ 'ਚੋਂ ਪੰਜਾਬੀ ਗਾਇਕੀ ਵਿੱਚ ਰੋਜ਼ ਹੀ ਕੈਸਟਾਂ ਬਾਜ਼ਾਰ ਵਿੱਚ ਆ ਰਹੀਆਂ ਹਨ, ਪਰ ਹਾਲੇ ਤੀਕ ਪੰਜਾਬੀ ਬਾਲ ਸਾਹਿਤ ਇਸ ਪੱਖੋਂ ਵਧਾਈ ਦਾ ਪਾਤਰ ਹੈ, ਜਿਨ੍ਹਾਂ ਨੇ ਇਸ ਵਿਸ਼ੇ ਉੱਪਰ ਬੱਚਿਆਂ ਦੇ ਹਰ ਮਨ ਪਿਆਰੇ ਮਾਣੋ ਬਿੱਲੀ ਅੰਕਲ ਯਾਨੀ ਕਮਲਜੀਤ ਨੀਲੋਂ ਦੀ ਕੈਸਟ ਬਣਾਉਣ ਦਾ ਉੱਦਮ ਕੀਤਾ ਹੈ। ਕਮਲਜੀਤ ਨੀਲੋਂ ਬੱਚਿਆਂ ਅਤੇ ਵੱਡਿਆਂ ਦਾ ਹਰ ਮਨ ਪਿਆਰਾ ਕਲਾਕਾਰ ਹੈ। ਨੀਲੋ ਜਦੋਂ ਵੱਖੋ ਵੱਖਰੀਆਂ ਆਵਾਜ਼ਾਂ ਵਿੱਚ ਗਾਉਂਦਾ ਹੈ ਤਾਂ ਯਕੀਨ ਜਿਹਾ ਨਹੀਂ ਆਉਂਦਾ ਕਿ ਇਹ ਆਵਾਜ਼ਾਂ ਇੱਕ ਹੀ ਕਲਾਕਾਰ ਦੇ ਗਲੇ 'ਚੋਂ ਆ ਰਹੀਆਂ ਹਨ। ਕਦੇ 5-7 ਸਾਲ ਦੀ ਬੱਚੀ ਬਣ ਕੇ ਆਪਣੇ ਨਿੱਕੇ ਜਿਹੇ ਵੀਰੇ ਨੂੰ ਲੋਰੀ ਦਿੰਦਾ ਹੈ, ਕਦੇ ਵੱਡਾ ਬਣ ਕੇ ਬੱਚੀ ਨਾਲ ਚੰਦਾ ਮਾਮੇ ਦੇ ਗੀਤ ਗਾਉਂਦਾ ਹੈ, ਕਦੇ ਦਾਦੀ ਮਾਂ ਬਣ ਕੇ ਬੱਚਿਆਂ ਨੂੰ ਕਹਾਣੀ ਸੁਣਾਉਂਦਾ ਹੈ, ਅਤੇ ਕਦੇ 2-3 ਸਾਲ ਦਾ ਬੱਚਾ ਬਣ ਕੇ ਵੱਡੀ ਭੈਣ ਨਾਲ ਗੱਲਾਂ ਕਰਦਾ ਹੈ। ਜਿੱਥੇ ਇਸ ਕੈਸਟ ਦਾ ਸੰਗੀਤ ਦੇ ਕੇ ਮੈਨੂੰ ਖੁਸ਼ੀ ਹੋ ਰਹੀ ਹੈ, ਉੱਥੇ ਉੱਘੇ ਸ਼ਾਇਰ ਸ਼੍ਰੀ ਕੁਲਵੰਤ ਨੀਲੋਂ ਦੇ ਇਸ ਹੋਣਹਾਰ ਬੱਚੇ 'ਤੇ ਮਾਣ ਵੀ ਹੈ, ਜਿਸ ਨੇ ਸਾਲਾਂ ਮਿਹਨਤ ਕਰਕੇ ਕਲਾ ਦੇ ਇਸ ਰੂਪ ਨੂੰ ਨਿਖਾਰਿਆ ਹੈ। ਲਓ ਪੇਸ਼ ਹੈ ਆਪਣੇ ਪਿਆਰੇ ਅਤੇ ਨਿਰਾਲੇ ਅੰਦਾਜ਼ ਵਿੱਚ ਕਮਲਜੀਤ ਨੀਲੋਂ। ਮੀਤੇ ਬੇਟੇ ਵੀਰ ਨੂੰ ਕਢਾ, ਵੀਰ ਬਹੁਤ ਰੋ ਰਿਹਾ। ਬੇਟੇ ਜਲਦੀ ਕਰ, ਤੇਰੇ ਪਾਪਾ ਇਹਨਾਂ ਨੂੰ ਰੋਟੀ ਬਣਾਉਣੀ ਆ। ਮੰਮੀ ਮੈਂ ਆਉਣੀ ਆ। ਮੇਰੇ ਸੋਹਣੇ ਵੀਰ ਨੂੰ ਕੀ ਹੋ ਗਿਆ? ਓ ਖੋ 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 ਸੁਣ ਜਾ, ਮਾਣੋ ਬਿੱਲੀ ਆ ਗਈ। ਸੋ ਜਾ ਬੱਬੂਆ, ਸੋ ਜਾ ਬੱਬੂਆ, ਮਾਣੋ ਬਿੱਲੀ ਆਈ ਆ। ਸੋ ਜਾ ਬੱਬੂਆ, ਤੇਰੀ ਅਫਲਾ ਤੁਨੀ ਨੂੰ ਮੰਮੀ ਬਾਬੂ ਨੂੰ ਦੁੱਧ ਹੋਇਆ ਤਾਂ
बेटे जे हुण ते मैनू दुध पिया के हटियां। आप सौ जो बबुआ मानू बिल्ली आ गया, सो जो बबुआ मानू बिल्ली आ गया। इस गया चूहा किस तिल गाड़ी, इस गया चूहा किस तिल गाड़ी, दुध ते मलाई दी कर दी सफाई, दुध ते मलाई दी कर दी सफाई। चट जांदी इदां, चट जांदी इदां जे मम्मा साईं ते आई है। सो जो बबुआ मानू बिल्ली आई है, सो जो बबुआ मानू बिल्ली आई है। हाक मारी ते आ गई सी जड़ी हुण मैनू पुछ के चली आ। मैं जानी आ तक पैर उठ करया मैं तो नहीं कढाउंदा। बब्बू वीर सो जा, देखी हले तू छोटा है ना, जब तू बड़ा हो जाएगा अपन बहुत दूर खेतन जाया करेंगे। हले तू न्याणा है ना, इसलिए चौंजो बब्बू मानू बिल्ली आई है, चौंजो बब्बू।